सड़क हादसे के विच तीन जीआं दी मौत हो जाती है ते उस तों बाद दे विच जिहड़े कि परिवारिक मैंबरां दा रो रो बुरा हाल है। तो दस दें कि मोटरसाइकिल की सीधी टक्कर कार दे नाल हुंदी है, जिस दौरान मोटरसाइकिल उत्ते सवार तीन जीआं दी दर्दनाक मौत हो जाती है, जिन्हां दे विच दो सके भरा ਅਤੇ ਇੱਕ ਮਾਸੂਮ ਬੱਚੀ ਸੀਗੀ, ਜਿਹੜੇ ਕਿ ਇਸ ਹਾਦਸੇ ਦੇ ਵਿੱਚ ਜਿਨ੍ਹਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰਿਕ ਮੈਂਬਰ ਜਿਹੜੇ ਨੇ ਆਪਣੇ ਜੀਆਂ ਨੂੰ ਹਸਪਤਾਲ ਲੈ ਕੇ ਵੀ ਆਉਂਦੇ ਨੇ ਕਿ ਸ਼ਾਇਦ ਉਹਨਾਂ ਦੀ ਜਾਨ ਬਚ ਜਾਵੇ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਜਿਸ ਦੌਰਾਨ ਦੋ ਸਕੇ ਭਰਾਵਾਂ ਸਣੇ ਇੱਕ ਮਾਸੂਮ ਬੱਚੀ ਦੀ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰਿਕ ਮੈਂਬਰ ਜਿਹੜਾ ਭੁੱਬਾ ਮਾਰ ਮਾਰ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। मौके दी तस्वीरां भी असीं तुहाडे नाल सांझियां कर रहे हैं, वो तस्वीर भी असीं तुहाडे नाल सांझी कर रहे हैं जिस गड्डी दे नाल इह भयानक हादसा होया। तो इस बाबत जो जानकारी सामने आई है उस मुताबिक दसिया जा रहा है कि पुलिस जिहड़ी है नशा तस्करां दा पिछा कर रही हुंदी है। ये उही गड्डी सी जिस दे नाल मोटरसाइकिल हादसा ग्रस्त होया, जिस दे विच दसिया जा रहा है कि नशा तस्कर बैठे सीगे अते पुलिस दे डर वजो वह भजन की कोशिश करते हैं। तो गड्डी काफ़ी ज़्यादा तेज़ होती है, जिससे चलते हैं उन्होंने वालों उन्हें नशा तस्करा वालों मोटरसाइकिल उत्ते सवार तीन जीआं नूं बुरी तरीके दे नाल दृढ़ दिता जाता है, जिस दौरान उन्होंने मौके पर मौत हो जाती है। तो जिन्हां की मौत हुई है अमर सिंह, कुलदीप सिंह अते निर्मता, उन्होंने नाम दसया जा रहा है। निर्मता जिसकी उम्र महज 12 साल की दसी जा रही है, जो कि इस हादसे के जिसकी जान चली गई है। तो बेहद ही मनभागा जिहड़ा है ये हादसा होया, जिथे एक परिवार के तीन जीआं की दर्दनाक मौत हो जाती है। नशा तस्करा वालों तेज़ रफ्तार गड्डी चलाते समय इन्हां तीन जीआं नूं जिहड़ा है मौके पर दृढ़ दिता जाता है, तो उन्हां दी दर्दनाक मौत हो जाती है। तो इस नूं लै के जिहड़े कुलबीर जीरा भी मौके उत्ते पहुंचे ने, उन्हां वालों हस्पताल का दौरा किया गया अते नाल ही जो डॉक्टर जो नाल ही जिहड़े है सिविल हस्पताल की कारगुजारी उत्ते सवाल भी खड़े किए गए ने कि जिन्हां मृतकां दीआं देहां नूं उन्हां वल्लों डॉक्टरां वल्लों कित्थे रख्या गया, किहड़ी मोर्चरी दे विच रख्या गया, पर उत्थी दूजे पासे डॉक्टरां वल्लों भी कहा जाता है कि मोर्चरी का कोई भी प्रबंध नहीं है, जिस करके हजे तक जिहड़ियां उन्हां मृतकां दीआं लाशां उसी तरह ही पईआं ने। तां इस नूं लै के कुलबीर जीरा वल्लों जिहड़े ने उस सवाल जिहड़ी है मौजूदा सरकार उत्ते खड़े किए गए ने, अते नाल ही सिविल हस्पताल प्रशासन की कारगुजारी उत्ते भी सवाल चुके जा रहे ने। ये जिहड़ियां तीन डेड बॉडी आईआं ने, हां जी 12 साल की बच्ची है, चलो दोवें सके भरा ने, इन्हां दीआं जे हुण डेड बॉडियां रखणियां हुण ते अपने कोल की प्रबंध हैगा, दस्सो कोई प्रबंध हैगा अपने कोल? अपनी मोर्चरी च जिहड़ी फ्रिज ओह खराब है जी, ओह काफी टाइम तों खराब है, क्यों नहीं ठीक करा रहे? मैं अज्ज तों 10 दिन पहलां वी ਜਦੋਂ ਧਰਨਾ ਲੱਗਾ ਸੀ ਮੁਲਾਜ਼ਮਾਂ ਨਾਲ, ਮੈਂ ਉਦੋਂ ਵੀ ਇਹ ਗੱਲ ਕਹਿ ਕੇ ਗਿਆ, ਆਪਾਂ ਲਿਖ ਕੇ ਦਿੱਤਾ ਹੋਇਆ ਉੱਪਰ। ਇਹ ਇਹ ਮੇਰੀ ਗੱਲ ਇਹ ਇਦਾਂ ਹੁੰਦਾ ਆ, ਜਿਹੜੀ ਕੰਪਨੀ ਫ੍ਰਿਜ ਆਪਾਂ ਨੂੰ ਦਿੰਦੀ ਹੈ ਨਾ, ਪ੍ਰੋਵਾਈਡ ਕਰਦੀ ਆ, ਬੰਦਾ ਵੀ ਉਹਨਾਂ ਦਾ ਹੁੰਦਾ, ਕਿਉਂਕਿ ਆਪਾਂ ਲਿਖ ਕੇ ਦੇਣਾ ਹੁੰਦਾ, ਉਹ ਆ ਕੇ ਚੈੱਕ ਕਰਦੇ ਆ, ਆਪਾਂ ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ, ਉਹਨੂੰ ਸਰਕਾਰ ਦੀ ਆ, ਉਹ ਜਦੋਂ ਕੰਪਨੀ ਵਾਲੇ ਆਉਣਗੇ। ਸ਼ਮਸ਼ਾਨ ਘਾਟ ਚ ਦੋ ਫ੍ਰੀਜਰ ਨੇ, ਤੀਜਾ ਫ੍ਰੀਜਰ ਹੈ ਨੀ, ਫਿਰ ਦੱਸੋ ਕਿੱਥੇ ਲੈ ਕੇ ਜਾਣ? ਕੋਈ ਸਰਕਾਰ ਦਾ ਕੋਈ ਨਾ ਕੋਈ ਪ੍ਰਬੰਧ ਤਾਂ ਹੋਵੇ ਨਾ, ਕੋਈ ਸਰਕਾਰ ਇਹ ਤਾਂ ਨੀ ਕਿ ਲੋਕਾਂ ਨੇ ਇਸ ਕਰਕੇ ਬਣਾਈ ਸੀਗੀ ਕਿ ਜੇ ਫ੍ਰੀਜਰ ਇਹ, ਮੈਂ ਕਹਿੰਦਾ ਚਲੋ ਇੱਥੇ ਇੱਕ ਫ੍ਰੀਜਰ ਹੀ ਹੈ, ਚਲੋ ਇੱਕ ਇੱਥੇ ਆ, ਦੋ ਸ਼ਹਿਰ ਚ ਹੈਗੇ, ਤਿੰਨਾਂ ਦੇ ਪਹਿਲੀ ਗੱਲ ਤਾਂ ਇਹੋ ਜੀ ਕਿਸੇ ਤੇ ਮੁਸੀਬਤ ਆਵੇ ਨਾ। ਹੁਣ ਇਸ ਪਰਿਵਾਰ ਤੇ ਮੁਸੀਬਤ ਆਈ ਹੈ, ਹੁਣ ਅਸੀਂ ਇਹਨਾਂ ਨੂੰ ਇਹ ਗੱਲ ਕਹੀਏ ਕਿ ਤੁਸੀਂ ਡੈੱਡ ਬੋਡੀਆਂ ਜਿੱਥੇ ਮਰਜ਼ੀ ਲਵਾ ਲਓ, ਇੰਜ ਕਿਵੇਂ ਕੰਮ ਚੱਲੂਗਾ? ਹੁਣ ਮੈਂ ਹੁਣੇ ਮੁੰਡਾ ਖੜਾ ਹੈ, ਮੈਂ ਇਹਨੂੰ ਕਿਹਾ ਕਿ ਯਾਰ ਖੋਲ ਕੇ ਸਾਨੂੰ ਵਿਖਾਓ ਤਾਂ ਅਸੀਂ, ਜੇ ਕੋਈ ਦਿੱਕਤ ਆ ਕੋਈ ਪ੍ਰੋਬਲਮ ਆ ਅਸੀਂ ਠੀਕ ਕਰਾ ਦਿੰਦੇ, ਅਸੀਂ ਪੈਸੇ ਲਾ ਦਿੰਦੇ ਜੇ ਸਰਕਾਰ ਦਾ ਦੁਆਲਾ ਨਿਕਲਿਆ ਆ, ਪਰ ਇਹ ਹੈ ਕਿ ਤੁਸੀਂ ਵਿਖਾਉਣ ਨੂੰ ਵੀ ਰਾਜ਼ੀ ਹੈ ਨੀ। ਹੁਣ ਇਹ ਕਹਿੰਦਾ ਅਸੀਂ ਖੋਲ ਨੀ ਸਕਦੇ। ਸਰਕਾਰ ਨਹੀਂ ਠੀਕ ਕਰਾ ਕੇ ਦੇ ਰਹੀ, ਕਿੰਨਾ ਚਿਰ ਹੋ ਗਿਆ ਲਿਖ ਕੇ ਦਿੱਤਾ, ਲਿਆਓ ਦਿਖਾਓ ਮੈਨੂੰ। ਇਹ ਤਾਂ ਬਹੁਤ ਟਾਈਮ ਹੋ ਗਿਆ, ਸਵੇਰੇ ਐਸ ਐਮ ਓ ਆਉਣਗੇ, ਆਪਾਂ ਤੁਹਾਨੂੰ ਦਿਖਾ ਦੇ। ਹੁਣ ਤੁਹਾਡੇ ਕੋਲ ਕੋਈ ਰਿਕਾਰਡ ਨੀ?
ਨਹੀਂ ਰਿਕਾਰਡ ਐਸਐਮਓ ਦੇ ਥਰੂ ਜਾਂਦਾ ਨਾ ਸਾਰਾ ਕੁਝ ਤੁਸੀਂ ਵਿਖਾ ਤਾਂ ਸਕਦੇ ਹੋ ਐਮਰਜੈਂਸੀ ਚ ਡਾਕਟਰ ਉਹ ਚੱਲ ਹੀ ਨਹੀਂ ਰਹੀ ਕੀ ਦਿਖਾਈਏ ਤੁਹਾਨੂੰ ਉਹ ਜਦੋਂ ਕੂਲਿੰਗ ਹੀ ਨਹੀਂ ਕਰ ਰਹੀ ਹੈਗੀ ਆਪਾਂ ਕੋਈ ਉਹਦੇ ਚ ਆਪਾਂ ਕੋਈ ਉਹਦੇ ਚ ਕੋਈ ਉਹੋ ਜੀ ਚੀਜ਼ ਤਾਂ ਨਹੀਂ ਰੱਖੀ ਉਹੋ ਜੀ ਗਿਆ ਮਤਲਬ ਜਿਹੜਾ ਆਪਾਂ ਕਹਿੰਦੇ ਕਿ ਉਹਦੇ ਚ ਕੋਈ ਗਲਤ ਚੀਜ਼ ਹੈ ਕਮਰਾ ਹੀ ਖੋਲ ਕੇ ਵਿਖਾਉਣਾ ਫ੍ਰਿਜਰ ਹੀ ਵਿਖਾਉਣੀ ਹੈ ਉਹਦੇ ਚ ਵਿਖਾਉਣ ਚ ਕੀ ਜਾਂਦਾ ਆਪਾਂ ਨੂੰ ਨਹੀਂ ਨਹੀਂ ਕੋਈ ਦਿੱਕਤ ਨਹੀਂ ਵਿਖਾਉਣ ਫਿਰ ਦਿਖਾਓ ਪਰ ਗੱਲ ਇਹ ਆ ਵੀ ਉਹ ਜਦ ਕੂਲਿੰਗ ਕਰ ਹੀ ਨਹੀਂ ਰਹੀ ਆਪਾਂ ਤੁਹਾਨੂੰ ਦੱਸ ਦਿੱਤਾ ਫ੍ਰੀਜ਼ਰ ਵੇਖਣੀ ਹੈ ਫ੍ਰੀਜ਼ਰ ਹੈਗੀ ਵੀ ਹੈ ਜਾਂ ਚੋਰੀ ਹੋ ਗਈ ਜਾਂ ਵੇਚਤੀ ਆਈ ਤਾਂ ਉਹ ਵੇਖਣੀ ਹੈ ਸਾਨੂੰ ਵਿਖਾਓ रोज एडे एडे बोर्ड लगे आ भगवंत मान जी के असि आ करता जी असि सेहत सहूलत देती लोगों कोई दिक्कत नहीं आ रही इतने तीन डेड बॉडिया आईया पे उन्हों का दसो तुम हौली जा कहता जी ये बाहर ही लगन गिया दसो कि जीरे शहर से डॉक्टर साहब दो ने मेरिया गलां का मैं जवाब दो ठीक है मैं कोई जदाई नहीं करना है मैं क्योंकि भी मैं गल कहना जिम्मेवारी बनती है कि महकमे लिख के भेजता की करता इलाके का लीडर है बी जेडे लीडर कहते हैं रोज जाके फोटो लगाते हैं की करते हैं कटारिया साहब नहीं क्या पता उन्होंने सारी गल का पता होना जब अपने को तनखा आपकी तनखा चो दे ਜਾਂ ਤੁਸੀਂ ਖੋਲ ਕੇ ਵਿਖਾਓ ਜੇ ਉਹ ਨਹੀਂ ਦਿੰਦੇ ਮੈਂ ਦੇਣਾ ਮੈਂ ਤਾਂ ਉਦਣ ਵੀ ਕਿਹਾ ਸੀ ਕਿ ਸਰਕਾਰ ਕਹਿੰਦੇ ਅਸੀਂ ਨਹੀਂ ਫ੍ਰੀਜ਼ਰ ਦੇ ਸਕਦੇ ਮੈਂ ਫ੍ਰੀਜ਼ਰ ਦਊਂ ਕਰਮਜੀਤ ਜੀ ਚਾਬੀ ਲਿਆਓ ਤੁਸੀਂ ਵਿਖਾਓਗੇ ਜਾਂ ਨਹੀਂ ਵਿਖਾਓਗੇ ਮੈਂ ਤਾਂ ਹੁਣੇ ਵੇਖ ਲਓ ਤੁਸੀਂ ਕੋਈ ਗੱਲ ਨਹੀਂ ਕਰਮ ਚਾਬੀ ਲਿਆ ਗੱਲ ਦੱਸਾਂ ਕਿ ਆਪਾਂ ਕਿਸੇ ਚੀਜ਼ ਦਾ ਹੱਲ ਕੱਢਾਂਗੇ ਹੁਣ ਪਿੱਛੇ ਜੇ ਜਦੋਂ ਮੈਂ ਐਮ ਐਲ ਏ ਸੀਗਾ ਮੈਂ ਆਇਆ ਇੱਥੇ ਇਹ ਮੈਨੂੰ ਕਹਿੰਦੇ ਜੀ ਜਨਰੇਟਰ ਨਹੀਂ ਚੱਲਦਾ ਮੈਂ ਸਿਵਲ ਸਰਜਨ ਨੂੰ ਕਾਲ ਕੀਤੀ ਡਾਇਰੈਕਟਰ ਉਹਨੂੰ ਕੀਤੀ ਕਾਲ ਡਾਇਰੈਕਟਰ ਹੈਲਥ ਨੂੰ ਉਹ ਕਹਿੰਦੇ ਜੀ ਅਸੀਂ ਐਂ ਕਰਦੇ ਹਾਂ ਕਿ ਜਨਰੇਟਰ ਹਜੇ ਟਾਈਮ ਲੱਗੂਗਾ ਮੈਂ ਆਪਦੀ ਫੈਕਟਰੀਓ ਜਨਰੇਟਰ ਚੁਕਾ ਕੇ ਇੱਥੇ ਰੱਖਤਾ ਮੈਂ ਉਦਣ ਵੀ ਧਰਨੇ ਦੇ ਆਇਆ ਮੈਂ ਕਿਹਾ ਸਰਕਾਰ ਲਿਖ ਕੇ ਦੇ ਕਿ ਅਸੀਂ ਫ੍ਰੀਜ਼ਰ ਲੈ ਕੇ ਨਹੀਂ ਦੇ ਸਕਦੇ ਠੀਕ ਹੈ ਮੈਂ ਫ੍ਰੀਜ਼ਰ ਲੈ ਕੇ ਦੇ ਤਾਂ ਫਿਰੋਜ਼ਪੁਰ ਦੇ ਵਿੱਚ ਜਿਹੜਾ ਹੈ ਵੱਡਾ ਭਿਆਨਕ ਹਾਦਸਾ ਹੋਇਆ ਜਿੱਥੇ ਮੱਖੂ ਰੋਡ ਦੇ ਕੋਲ ਜਿਹੜਾ ਹੈ ਦਰਦਨਾਕ ਹਾਦਸਾ ਹੋਇਆ ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਹੈ ਅਤੇ ਦੱਸ ਦਿੰਦੇ ਹਾਂ ਕਿ ਜਿਹੜਾ ਪਰਿਵਾਰ ਸੀਗਾ ਮੋਟਰਸਾਈਕਲ ਉੱਤੇ ਸਵਾਰ ਇਹ ਮੱਖੂ ਤੋਂ ਪਿੰਡ ਘੁੱਦੂ ਵੱਲ ਨੂੰ ਜਾ ਰਿਹਾ ਸੀ ਤਾਂ ਜਿਵੇਂ ਹੀ ਬਿਜਲੀ ਘਰ ਦੇ ਕੋਲ ਪਹੁੰਚਦਾ ਹੈ ਤਾਂ ਉਸ ਸਮੇਂ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਅਤੇ ਸਿੱਧਾ ਹੀ ਮੋਟਰਸਾਈਕਲ ਸਵਾਰ ਤਿੰਨ ਜੀਆਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਅਤੇ ਮੌਕੇ 'ਤੇ ਉਹਨਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਅਤੇ ਇਸ ਨੂੰ ਲੈ ਕੇ ਜਿੱਥੇ ਕੁਲਬੀਰ ਜੀਰਾ ਵੱਲੋਂ ਵੀ ਇਸ ਨੂੰ ਲੈ ਕੇ ਜਿਹੜਾ ਦੁੱਖ ਪ੍ਰਗਟ ਕੀਤਾ ਗਿਆ ਸਾਬਕਾ ਕਾਂਗਰਸ ਦੇ ਵਿਧਾਇਕ ਕੁਲਬੀਰ ਜੀਰਾ ਵੱਲੋਂ ਵੀ ਜਿਹੜਾ ਦੁੱਖ ਪ੍ਰਗਟ ਕੀਤਾ ਗਿਆ ਉੱਥੇ ਨਾਲ ਹੀ ਉਹਨਾਂ ਵੱਲੋਂ ਹਸਪਤਾਲ ਦੀ ਕਾਰਗੁਜ਼ਾਰੀ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਅਤੇ ਇਸ ਬਾਬਤ ਕੀ ਕੁਛ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਆਓ ਸੁਣਦੇ ਹਾਂ ਅਤੇ ਦੁਖੀ ਮਨ ਨਾਲ ਦੱਸਦੇ ਹਾਂ ਕਿ ਸਾਡੇ ਕਰੀਬੀ ਰਿਸ਼ਤੇਦਾਰ ਘੁੱਦੂ ਵਾਲੇ ਤੋਂ ਜਿਹੜੇ ਸਾਡੇ ਰਿਸ਼ਤੇਦਾਰ ਸਨ ਦੋ ਔਰ ਇੱਕ ਉਹਨਾਂ ਦੀ ਪੋਤੀ ਸੀ ਉਹ ਮੱਸਿਆ ਬਾਬੇ ਕਰਮਚੰਦ ਬਾਠਾਂ ਵਾਲੇ ਮੱਸਿਆ 'ਤੇ ਗਏ ਸੀ ਬਦਕਿਸਮਤੀ ਨਾਲ ਉਹਨਾਂ ਦੀ ਅੱਜ ਲਿਖੀ ਸੀ ਮੌਤ ਲਿਖੀ ਸੀ ਬਿਜਲੀ ਘਰ ਵਾਪਸ ਆਪਦੇ ਪਿੰਡ ਨੂੰ ਜਾ ਲਏ ਬਿਜਲੀ ਘਰ ਨੈਸ਼ਨਲ ਹਾਈਵੇ 54 'ਤੇ ਔਰ ਇੱਕ ਨਸ਼ਾ ਤਸਕਰ ਗੱਡੀ ਜਿਹੜੀ ਸੀ ਉਹ ਬੜੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਔਰ ਉਹਨਾਂ ਨੂੰ ਤਿੰਨਾਂ ਨੂੰ ਕੁਚਲ ਕੇ ਉਹਨੇ ਉੱਥੇ ਮੌਕੇ 'ਤੇ ਜਿਹੜਾ ਦੋ ਡੈਥ ਹੋਈ ਇੱਕ ਰਸਤੇ ਵਿੱਚ ਹੋਈ ਮੰਦਭਾਗੀ ਖਬਰ ਹੋਈ ਪਰ ਇੱਕ ਬੜੀ ਦੁੱਖ ਦੀ ਖਬਰ ਆ ਵੀ ਉਸ ਗੱਡੀ ਦੇ ਵਿੱਚੋਂ ਇੰਨਾ ਵੱਡੇ ਪੱਧਰ 'ਤੇ ਬਰਾਮਦਗੀ ਨਸ਼ੇ ਦੀ ਹੋਣੀ ਖੇਪ ਔਰ 6 ਪੈਕਟ ਉੱਥੇ ਲੋਕਾਂ ਨੇ ਦੱਸਿਆ 6-7 ਪੈਕਟ ਜਿਹੜੇ ਸੀ ਉਹ ਚਿੱਟੇ ਦੇ ਲੋਕਾਂ ਨੇ ਉੱਥੇ ਚੱਕ ਕੇ ਅਤੇ ਮਤਲਬ ਉੱਥੇ ਪੁਲਿਸ ਲੈ ਕੇ ਗਈ ਔਰ CI ਇੰਚਾਰਜ ਵੀ ਉੱਥੇ ਜਿਹੜਾ ਫਿਰੋਜ਼ਪੁਰ ਦਾ ਸੀ ਉਹ ਵੀ ਮੌਕੇ 'ਤੇ ਸੀ ਸਾਨੂੰ ਖਦਸ਼ਾ ਹੈ ਵੀ ਜਿਵੇਂ ਉਹ ਗੱਡੀ ਨਸ਼ਾ ਤਸਕਰਾਂ ਦਾ ਪਿੱਛਾ ਕਰ ਰਹੀ ਸੀ ਪੁਲਿਸ ਔਰ ਉਹਨਾਂ ਤੇਜ਼ ਰਫ਼ਤਾਰੀ ਦੇ ਨਾਲ ਕੁਚਲ ਕੇ ਔਰ ਮੌਕੇ 'ਤੇ ਜਿਹੜੀ CI ਸਟਾਫ ਨੇ ਉਹਨਾਂ ਨੂੰ ਟਰੇਸ ਕੀਤਾ ਕੇਸ ਨੂੰ ਇੱਕ ਬੰਦਾ ਫੜਿਆ ਗਿਆ ਦੂਸਰਾ ਉੱਥੋਂ ਵਿੱਚੋਂ ਭੱਜ ਗਿਆ ਉਹ ਵੀ ਬੰਦਾ ਜਿਹੜਾ ਫੜਿਆ ਲੋਕਾਂ ਨੇ ਫੜਿਆ ਇੱਕ ਬੰਦਾ CI ਸਟਾਫ ਜਿਹੜੀ ਉਹ ਫਿਰੋਜ਼ਪੁਰ ਲੈ ਗਏ ਔਰ ਦੂਸਰਾ ਜਿਹੜਾ ਬੰਦਾ ਉਹ ਭੱਜ ਗਿਆ ਉੱਥੇ ਮੌਕੇ 'ਤੇ ਗੱਡੀ ਜਿਹੜੀ ਉਹ ਬਰਾਮਦਗੀ ਹੋਈ ਔਰ ਇੱਕ ਹੋਰ ਸਮਗਲਰਾਂ ਨੇ ਜਿਹੜੀ ਚੜਾਕੀ ਵਰਤੀ ਜਿਹੜੀ ਗੱਡੀ ਦੀ ਪਲੇਟ ਮਗਰ ਲੱਗੀ ਸੀ ਉਹਦੇ 'ਤੇ AF ਲੱਗਾ ਸੀ ਵੀ ਨਵੀਂ ਗੱਡੀ ਹੈ ਪਰ ਅਸਲੀਅਤ ਉਹ ਗੱਡੀ ਪੁਰਾਣੀ ਸੀ ਔਰ ਪੁੱਠੀ ਕਰਕੇ ਜਦੋਂ ਦੀ ਪਲੇਟ ਦੇਖੀ ਅਸੀਂ ਫੋਟੋ ਖਿੱਚ ਕੇ ਆਏ ਹਾਂ ਅਤੇ ਨੰਬਰ ਉਹਨਾਂ ਦਾ ਹੋਰ ਨਿਕਲਿਆ ਗੱਡੀ ਦਾ AF ਜਾਣ ਕੇ ਲੋਕਾਂ ਨੂੰ ਭੁਲੇਖੇ 'ਚ ਪਾਇਆ ਗਿਆ ਵੀ ਨਵੀਂ ਗੱਡੀ ਸਾਡੀ ਇਸ ਕਰਕੇ ਵੱਡੇ ਪੱਧਰ 'ਤੇ DSP ਨੂੰ ਮੈਂ ਮਿਲ ਕੇ ਆਇਆ ਜੀਰੇ DSP ਮੱਖੂ ਥਾਣੇ ਪਹੁੰਚੇ ਆ ਪੁਲਿਸ ਜਿਹੜੀ ਉਹ ਕਾਰਵਾਈ FIR ਦਰਜ ਕਰ ਰਹੀ ਹੈ ਦੇਖਦੇ ਹਾਂ FIR ਦੇ ਵਿੱਚ ਪੁਲਿਸ ਜਿਹੜੀ ਉਹ ਕੀ ਪਾਉਂਦੀ ਕਿੰਨਾ ਨਸ਼ੇ ਦੀ ਬਰਾਮਦਗੀ ਪਾਉਂਦੀ ਹੈ ਔਰ 3 ਜਿਹੜੇ ਕਤਲ ਕੀਤੇ ਗਏ ਆ ਇੱਕ ਛੋਟੀ ਜਿਹੀ ਬੱਚੀ 4 ਸਾਲ ਦੀ ਔਰ
मैं समझना 60-65 साल के दोने सके भरा उन्होंने एक पोती एक परिवार चो तीन जी चले जाने बड़ा वड्डा लोहड़ा वजा इस करके देखते हैं कि सरकार की करती पुरजोर मांग करते हैं सरकार तो इन्हों सख्त कतल की जोड़े केस पैने चाहिए और नशे का जोड़ा जोड़ा इन्हों तो व्डे खेप बरामद हुई उन्हें नशे का जोड़ा परचा वह भी सख्त तो सख्त धरावान ला के दर्ज करना हाँ जी इस बारे नहीं मैं कोई जानकारी ये तो बाद पता लगू भी उन्हें कौन बरामद हो एक बंदा जोड़ा मेरे को फोटो साढ़े को हैगी उसे पत्रकार भी जोड़े लोकल पत्रकार साढ़े वो भीर आए थे उन्होंने भी फोटो खिंचिया ने साढ़े को फोटो के प्रूफ ने जे सरकार ज पुलिस कोई आनाकानी करेगी तो असं ऑफिशियली तौर पर जनतक भी करा पर मैं उम्मीद है भी सरकार प्रशासन जोड़ा है पुलिस प्रशासन जोड़ा इमानदारी अजे तक काम कर रहा ये जेडे अज मखू के लागे बिजली घर के कोल एक्सीडेंट होया तीन जिया की डैथ हो चुकी है जी एक सरदार अमर सिंह एक कुलदीप सिंह एक छोटी बच्ची ही पिंड घुद्दूवाले तो इन्हां दी मौके ते ही मौत हो गई आ ते जिहड़े कार वाले नशेड़ी कोई दसदे आ उन्हां दे विच एक बंदा फड़िया भी गया वा ते उन्हां दी कार जिहड़ी आ ओह मौके ते उन्होंने मतलब भज ओह भज के एक बंदा फड़िया गया मौके ते ते उन्होंने नंबर प्लेटां भी जिहड़ियां गड्डी दीआं जिहड़ियां सी पुठियां करके लाईआं सी ते प्रशासन ने फड़ के थाने गड्डी उन्हां दी लग गई आ बंदा भी फड़िया गया तो प्रशासन ने उन्होंने गड्डी जिहड़ी आ ओह वेखी मौके ते जिहड़ियां उहदियां अपना जिहड़ी नंबर प्लेट भी आ ओह भी चैक कीती आ नंबर प्लेट का जिहड़ा तुहानूं मैं ओह भी दस दिंदे आ PB21B0042 नंबर गड्डी का ते ओह असी प्रशासन तो यह मंग करते हैं भी एक घर के तीन जीआं दी जिहड़ी मौत हुई आ बड़ा वड्डा दुख लगा वा सानूं बहुत घाटा पिया वा ये प्रशासन तो अं मंग करते हैं भी इन्हां ते जल्द तो जल्द कार्रवाई होनी चाहिए आ ते इन्हां नूं सलाखां पिछे जिहड़ी ਧੱਕਿਆ ਜਾਵੇ ਇਹਨਾਂ 'ਤੇ ਸਜ਼ਾ ਜਿਹੜੀ ਬਣਦੀ ਸਜ਼ਾ ਜਿਹੜੀ ਕਾਰਵਾਈ ਇਹਨਾਂ 'ਤੇ ਜਲਦ ਤੋਂ ਜਲਦ ਪ੍ਰਸ਼ਾਸਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਜੀ ਇਹ ਐਕਸੀਡੈਂਟ ਅੱਜ ਬਿਜਲੀ ਘਰ ਮਖੂ ਦੇ ਨੇੜੇ ਹੋਇਆ ਮੋਟਰਸਾਈਕਲ ਦੇ ਵਿੱਚ ਕਾਰ ਵੱਜੀ ਆ ਤਿੰਨ ਜਣਿਆਂ ਦੀ ਡੈਥ ਹੋ ਗਈ ਦੋ ਭਰਾ ਇੱਕ ਅਮਰ ਸਿੰਘ ਅਤੇ ਇੱਕ ਕੁਲਦੀਪ ਸਿੰਘ ਇੱਕ ਲੜਕੀ ਬੱਚੀ ਆ ਨਿਮਰਤਾ ਪਿੰਡ ਘੁੱਦੂਵਾਲੇ ਦੇ ਰਹਿਣ ਵਾਲੇ ਆ ਇਹਨਾਂ ਦੀ ਮੌਤ ਹੋ ਗਈ ਮੌਕੇ 'ਤੇ ਹਸਪਤਾਲ ਵੀ ਪਹੁੰਚਾਇਆ ਪਰ ਫਿਰ ਵੀ ਮੌਤ ਹੋ ਗਈ ਅਤੇ ਜਿਹੜੀ ਬਣਦੀ ਪੁਲਿਸ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਜੇ ਨਹੀਂ ਧਿਆਨ ਵਿੱਚ ਨਹੀਂ ਹੈਗਾ ਜੀ ਅਸੀਂ ਤਾਂ ਬੋਡੀਆਂ ਲਵਾਉਣ ਵਾਸਤੇ ਆਏ ਹਾਂ।